ਮੇਰੀ ਗਵਾਹੀ ਨਾਮ ਮੇਰਾ ਜੋਤੀ ਆ ਤੇ ਪਿੰਡ ਮੇਰਾ ਬਾਬਾ ਬਕਾਲਾ। ਮੇਰੀ ਗਵਾਹੀ ਇਸ ਤਰ੍ਹਾਂ ਹੈ ਕਿ ਪਤਾ ਨਹੀਂ ਮੈਨੂੰ ਭਾਜੀ ਕਿਹੜੇ ਦੇਸ਼ 'ਚ ਗਏ ਸੀ, ਹੈਦਰਾਬਾਦ, ਤੇ ਮੇਰੀ ਗੁੜੀਆ ਨੇ ਨਾ ਮਿਸ ਕਾਲ ਮਾਰ ਦਿੱਤੀ। ਮੇਰੇ ਨਾ ਬੈਕ ਸਾਈਡ ਕਮਰ 'ਚ ਬੜੀ ਜ਼ਿਆਦਾ ਦਰਦ ਹੋਣ ਡਈ ਸੀ ਤੇ ਮੇਰੇ ਹਸਬੈਂਡ ਵੀ ਕੰਮ 'ਤੇ ਗਏ ਸੀ ਤੇ ਪੂਰਾ ਖਲਾਰਾ ਪਿਆ ਹੋਇਆ ਸੀ। ਮੈਨੂੰ ਕੁਛ ਵੀ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ ਤੇ ਭਾਜੀ ਨੂੰ ਮਿਸ ਕਾਲ ਮਾਰ ਦਿੱਤੀ ਮੇਰੀ ਗੁੜੀਆ ਨੇ ਤੇ ਭਾਜੀ ਨੇ ਉੱਧਰੋਂ ਬੈਕ ਕਾਲ ਕੀਤੀ ਤੇ ਮੈਂ ਨਾ ਭਾਜੀ ਨਾਲ ਗੱਲ ਕੀਤੀ ਤੇ ਮੈਂ ਕਹਿਣ ਲੱਗੀ ਕਿ ਭਾਜੀ ਮੇਰੇ 'ਤੇ ਨਾ ਪ੍ਰਾਰਥਨਾ ਕਰ ਦਿਓ, ਮੇਰੇ ਕਮਰ 'ਚ ਦਰਦ ਬੜੀ ਹੋਣ ਡਈ। ਤੇ ਫਿਰ ਨਾ ਭਾਜੀ ਕਹਿੰਦੇ ਕਿ ਮੀਟਿੰਗ ਸ਼ੁਰੂ ਹੋ ਗਈ ਅੰਦਰ ਤੇ ਮੈਂ ਹਜੇ ਦਿਲ 'ਚ ਹੀ ਆ ਮੇਰੇ ਗੱਲ। ਫਿਰ ਮੈਂ ਕਿਹਾ ਨਹੀਂ ਪ੍ਰਭੂ, ਮੈਂ ਕਿਹਾ ਮੈਂ ਤੇਰੇ ਦਾਸ ਨਾਲ ਨਹੀਂ ਤੇਰੇ ਨਾਲ ਹੀ ਗੱਲ ਕੀਤੀ ਆ ਤੇ ਮੇਰੀ ਦਰਦ ਇੱਦਾਂ ਠੀਕ ਹੋ ਜਾਵੇ ਤਾਂ ਮੈਂ ਛਾਲ ਇੱਦਾਂ ਮਾਰ ਕੇ ਮੰਜੇ 'ਤੇ ਉੱਠੀ ਕਿ ਮੈਨੂੰ ਖੁਦ ਨਹੀਂ ਪਤਾ ਲੱਗਾ ਕਿ ਜਿੱਦਾਂ ਬੱਚੇ ਜੰਪ ਮਾਰ ਕੇ ਉੱਠਦੇ ਮੈਂ ਇੱਦਾਂ ਉੱਠੀ। ਤੇ ਮੈਂ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਅਤੇ ਪਰਮੇਸ਼ਰ ਦੇ ਦਾਸ ਦਾ ਵੀ ਕਿ ਸਾਡੇ ਬੱਚੇ ਵੀ ਮਿਸ ਕਾਲ ਮਾਰਦੇ ਹਨ ਅਤੇ ਪ੍ਰਭੂ ਦੇ ਦਾਸ ਉਸੇ ਟਾਈਮ ਫੋਨ ਕਰ ਦਿੰਦੇ ਵਾਪਸ। ਅਤੇ ਮੇਰੀ ਦੂਸਰੀ ਗਵਾਹੀ ਇਹ ਆ ਕਿ ਮੇਰੀ ਮੰਮੀ ਦੀ ਕਾਫ਼ੀ ਆ ਮੀਂਹ ਪੈਣ ਡਿਆ, ਬਾਰਿਸ਼ ਹੋ ਰਹੀ ਸੀ ਅਤੇ ਅੱਗ ਬਾਲ ਕੇ ਦਿੱਤੀ, ਸੇਕਣ ਡਿਆ ਸੀ ਅਤੇ ਉਹਨਾਂ ਦੀ ਲੱਤ ਪੂਰੀ ਸੜ ਗਈ ਸੀ। ਅਤੇ ਭਾਜੀ ਚਲੋ ਪ੍ਰਾਰਥਨਾ ਕਰਦੇ ਰਹੇ ਆ ਪਾਤਸ਼ਾਹ ਸਾਹਿਬ ਅਤੇ ਲੱਤ ਵੀ ਠੀਕ ਆ ਅਤੇ ਮੇਰੇ ਹਸਬੈਂਡ ਦੀ ਵੀ ਲੱਤ ਸੜ ਗਈ ਸੀ, 15-20 ਦਿਨ ਘਰੇ ਹੀ ਰਹੇ ਆ। ਅਤੇ ਮੈਂ ਧੰਨਵਾਦ ਕਰਦੀ ਪਰਮੇਸ਼ਰ ਦਾ ਕਿ ਪਤਾ ਨਹੀਂ ਸਾਡਾ ਕਿੱਥੋਂ ਟਾਈਮ ਪਾਸ ਹੋਇਆ। ਡੇਲੀ ਦੀ ਦਿਹਾੜੀ ਆਉਣ ਵਾਲੀ ਸੀਗੀ ਅਤੇ ਉਹ ਵੀ ਸਾਡੀ ਬੰਦ ਹੋ ਗਈ ਸੀ ਅਤੇ ਮੈਂ ਰੋ ਕੇ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਵੀ ਮੈਂ ਕਾਪੀ ਲੈ ਕੇ ਮੰਮੀ ਦੀ ਚੱਲੀ ਹਾਂ, ਪਤਾ ਨਹੀਂ ਵਿੱਚ ਬੈਲੈਂਸ ਹੋਊਗਾ ਕਿ ਨਹੀਂ ਹੋਊਗਾ। ਜਦੋਂ ਮੈਂ ਕਾਪੀ ਲੈ, ਭਾਜੀ ਨੇ ਪ੍ਰਾਰਥਨਾ ਕੀਤੀ ਕਿ ਤੂੰ ਰੋ ਨਾ ਭੈਣ ਜੀ, ਕੁਛ ਨਹੀਂ ਹੁੰਦਾ, ਤੇ ਤੇਰੀ ਕਾਪੀ ਚੈੱਕ ਕਰਾ ਜਾ ਕੇ। ਮੈਂ ਕਾਪੀ ਚੈੱਕ ਕਰਾਈ ਤਾਂ ਉੱਤੇ 9,000 ਰੁਪਈਆ ਆਇਆ ਸੀ। ਅਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਾਤਸ਼ਾਹ ਦਾ ਵੀ ਅਤੇ ਪਰਮੇਸ਼ਰ ਦਾ ਵੀ ਕਿ ਜਿਹੜੇ ਮਿੰਟੋ ਮਿੰਟ ਪ੍ਰਾਰਥਨਾ ਕਰ ਦਿੰਦੇ ਸੀ, ਇੱਕ ਮਿਸ ਕਾਲ ਵੀ ਮਾਰੀਏ ਤਾਂ ਉਸੇ ਟਾਈਮ ਬੈਕ ਕਾਲ ਕਰਦੇ ਆ। ਅਤੇ ਧੰਨਵਾਦ ਕਰਦੀ ਪਰਮੇਸ਼ਰ ਦਾ ਕਿ 15-20 ਦਿਨ ਸਾਨੂੰ ਇੱਦਾਂ ਸੰਭਾਲ ਕੇ ਰੱਖਿਆ। ਹਾਲੇ ਲੋਈ ਆ।